ਸਵਾਗਤ ਹੈ ਜੀ ਤੁਹਾਡਾ ਸਭ ਦਾ ਹਰਮਨ ਰੇਡੀਓ ਤੇ। ਮੈਂ ਸਿਮਰਨ ਖੰਗੂੜਾ। ਇਸ ਵੇਲੇ ਮੇਰੇ ਨਾਲ ਮੈਲਬਨ ਕਬੱਡੀ ਅਕੈਡਮੀ ਦੇ ਤਿੰਨ ਸਟਾਰ ਖਿਡਾਰੀ ਆਸਟ੍ਰੇਲੀਆ ਦੇ ਮੇਰੇ ਨਾਲ ਨੇ, ਬਾਈ ਸਾਡਾ ਗੱਗੀ ਤੇ ਵੀਰ ਮੰਨਾ ਤੇ ਪਾਲੀ। ਇਹ ਤਿੰਨੇ ਸਾਡੇ ਵੀਰ ਆਸਟ੍ਰੇਲੀਆ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਕਬੱਡੀ ਖੇਡਦੇ ਆ ਰਹੇ ਆ। ਅੱਜ ਅਸੀਂ ਜਾਣਦੇ ਹਾਂ ਇਹਨਾਂ ਦੇ ਕੀ ਵਿਚਾਰ ਨੇ, ਕੀ ਘਾਟਾਂ ਨੇ ਸਾਡੀ ਆਸਟ੍ਰੇਲੀਆ ਦੀ ਕਬੱਡੀ ਦੀਆਂ, ਜੋ ਇਹ ਸੋਚਦੇ ਨੇ। ਤੇ ਬਾਈ ਜੀ ਪਹਿਲਾਂ ਤੁਸੀਂ ਦੱਸ ਦਿਓ ਆਪਣਾ ਵਾਰੀ ਵਾਰੀ ਆਪਣਾ ਪਰਿਵਾਰਕ ਪਿਛੋਕੜ, ਪਿੰਡ ਕਿਹੜਾ ਕਿਹੜੇ ਜ਼ਿਲ੍ਹੇ 'ਚ ਆਪਣਾ ਪੰਜਾਬ 'ਚ? ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਗੱਗੀ ਹੈ। ਮੇਰਾ ਪਿੰਡ ਭਾਦਲਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ। ਠੀਕ ਹੈ ਜੀ। ਫਤਿਹਗੜ੍ਹ ਸਾਹਿਬ ਦੀ ਹੱਦ ਦੇ ਉੱਤੇ ਪੈਂਦਾ। ਠੀਕ ਹੈ ਜੀ। ਮੈਨੂੰ ਤਕਰੀਬਨ ਸਾਲ ਕੁ ਹੋ ਗਿਆ ਹੁਣ ਮੈਂ ਸਾਲ ਤੋਂ ਮੈਲਬੋਰਨ ਕਬੱਡੀ ਅਕੈਡਮੀ ਦੇ ਵਿੱਚ ਹੀ ਖੇਡ ਰਿਹਾ। ਠੀਕ ਹੈ ਜੀ। ਪਿਛਲੇ ਸਾਲ ਮੈਂ ਪਹਿਲੀ ਵਾਰ ਇਸੇ ਜਗ੍ਹਾ ਟੂਰਨਾਮੈਂਟ ਦੇ ਇਸੇ ਖੇਡਿਆ ਸੀਗਾ। ਠੀਕ ਹੈ ਜੀ। ਇਹ ਮੇਰਾ ਦੂਆ ਸਾਲ ਹੈ। ਠੀਕ ਹੈ ਜੀ। ਬਾਈ ਤੁਹਾਡਾ ਆਪਣਾ ਪੰਜਾਬ 'ਚ ਕੀ ਪਿਛੋਕੜ ਹੈ, ਕਿਹੜਾ ਪਿੰਡ ਹੈ? ਮੈਂ ਭਾਜੀ ਮੇਰਾ ਪਿੰਡ ਲਿੱਦੜਾ, ਜ਼ਿਲ੍ਹਾ ਜਲੰਧਰ 'ਚ ਪੈਂਦਾ। ਠੀਕ ਹੈ ਜੀ। 5 ਕਿਲੋਮੀਟਰ ਦੂਰ ਜਲੰਧਰ ਤੋਂ ਪੈਂਦਾ। ਹਾਂਜੀ ਹਾਂਜੀ। ਮੈਂ ਮੈਲਬੋਰਨ ਕਬੱਡੀ ਲਈ ਪਿਛਲੇ 7 ਸਾਲਾਂ ਤੋਂ ਖੇਡ ਰਿਹਾ। ਅੱਛਾ, ਤੁਸੀਂ ਜਦੋਂ ਦੀ ਮੈਲਬੋਰਨ ਕਬੱਡੀ ਬਣੀ ਅਸੀਂ ਨਾਲ ਖੇਡ ਰਹੇ ਹਾਂ। ਅੱਛਾ ਜੀ। ਬਾਈ ਆਪਣਾ ਪਾਲੀ ਬਾਈ ਜੀ ਨੇ ਸਾਡੇ ਆਪਣਾ ਪੰਜਾਬ 'ਚ ਕਿਹੜਾ ਪਿਛੋਕੜ, ਕਿਹੜਾ ਪਿੰਡ ਹੈ? ਮੋਨਕ ਪਿੰਡ ਹੈ। ਹਾਂਜੀ। ਤੇ ਵੱਡੇ ਭਾਈ ਗੁਲਜ਼ਾਰੀ ਮੋਨਕੀ ਇੰਟਰਨੈਸ਼ਨਲ ਪਲੇਅਰ ਨੇ ਤੇ ਉਹਨਾਂ ਨੂੰ ਬਸ ਵਾਚ ਕਰਦੇ ਕਰਦੇ ਤੇ ਆਪਾਂ ਵੀ ਕਬੱਡੀ ਸ਼ੁਰੂ ਕਰ ਦਿੱਤੀ ਤੇ ਉਸ ਤੋਂ ਬਾਅਦ ਤੇ ਸਟੱਡੀ ਦੇ ਇੱਥੇ ਆ ਗਏ ਤੇ ਉਸ ਤੋਂ ਬਾਅਦ ਪਿਛਲੇ 4 ਸਾਲਾਂ ਤੋਂ ਕੁਲਦੀਪ ਸਿੰਘ ਵਾਸੀ ਦੀ ਮੈਲਬੋਰਨ ਕਬੱਡੀ ਕਬੱਡੀ। ਠੀਕ ਹੈ ਜੀ। ਮੈਂ ਬਾਈ ਹੁਣਾਂ ਬਾਰੇ ਦੱਸਦਾ, ਦੁਨੀਆ ਦੇ ਸਟਾਰ ਖਿਡਾਰੀ ਮੋਨਕਾਂ ਦਾ ਗੁਲਜ਼ਾਰੀ, ਗੁਲਜ਼ਾਰੀ ਮੋਨਕ ਇਹਨਾਂ ਦੇ ਵੱਡੇ ਬ੍ਰਦਰ ਨੇ ਜਿਨ੍ਹਾਂ ਨੇ ਪਰਲਸ ਵਿਸ਼ਵ ਕੱਪ ਕਬੱਡੀ ਦੇ ਵਿੱਚ ਬਹੁਤ ਧੁੰਮਾਂ ਪਾਈਆਂ ਨੇ ਤੇ ਮੈਨੂੰ ਲੱਗਦਾ ਬਾਈ ਤੁਸੀਂ ਇੱਕ ਦੂਜੇ ਦੇ ਖਿਲਾਫ ਵੀ ਖੇਡੇ ਸੀ ਸ਼ਾਇਦ। ਬਾਈ ਜੀ ਹੁਣੇ ਆਸਟ੍ਰੇਲੀਆ ਵੱਲੋਂ ਤੇ ਉਹ ਇੰਡੀਆ ਵੱਲੋਂ ਖੇਡੇ ਸੀ ਗੁਲਜ਼ਾਰੀ ਮੋਨਕ। ਤੇ ਬਾਈ ਜੀ ਤੁਸੀਂ ਹੁਣ ਦੱਸੋ, ਜਾਨੀ ਕਿਹੜੇ ਕਿਹੜੇ ਕੰਟਰੀ ਤੁਸੀਂ ਹੁਣ ਤੱਕ ਕਬੱਡੀ ਖੇਡ ਚੁੱਕੇ ਹੋ, ਜਾਨੀ ਆਸਟ੍ਰੇਲੀਆ ਤੋਂ ਇਲਾਵਾ? ਮੈਂ ਨਿਊਜ਼ੀਲੈਂਡ ਖੇਡ ਚੁੱਕਾ 2 ਵਾਰੀ। ਹਾਂਜੀ। ਬਾਕੀ ਆਪਾਂ ਇੰਡੀਆ ਖੇਡਦੇ ਰਹਿੰਦੇ ਆ। ਹਾਂਜੀ। ਸੋ ਹੁਣ ਜੂਨ ਦੇ ਵਿੱਚ ਕੈਨੇਡਾ ਜਾਣਾ ਆ। ਹਾਂਜੀ। ਸੋ ਹੋਪਫੁਲੀ ਅਸੀਂ ਸਾਰੇ ਜਾਣੇ ਇਕੱਠੇ ਜਾਵਾਂਗੇ। ਠੀਕ ਹੈ ਜੀ। ਤੁਹਾਡੀ ਸਾਰੀ ਟੀਮ ਜਾ ਰਹੀ ਹੈ ਜੀ? ਸਾਡੀ ਸਾਰੀ ਟੀਮ ਜਾ ਰਹੀ ਹੈ। ਠੀਕ ਹੈ ਜੀ। ਕੈਨੇਡਾ ਦੇ ਵਿੱਚ ਕੁਲਦੀਪ ਸਿੰਘ ਬਾਸੀ ਬਾਸੀ ਸਾਹਿਬ ਦਾ। ਅੱਛਾ ਜੀ, ਠੀਕ ਹੈ ਜੀ। ਸੋ ਸਾਡੀ ਟੀਮ ਕੈਨੇਡਾ ਦੇ ਵਿੱਚ ਜੂਨ। ਠੀਕ ਹੈ ਜੀ। ਤੇ ਤੁਹਾਨੂੰ 7 ਸਾਲ ਹੋ ਗਏ ਇੱਥੇ ਖੇਡਿਆਂ ਨੂੰ ਤੇ ਤੁਹਾਡੇ ਮੁਤਾਬਕ ਜਾਨੀ ਕੋਈ ਜਾਨੀ ਕਿਸੇ ਮੈਂ ਪਰਸਨਲ ਇੰਡੀਵਿਜੂਅਲ ਦੇ ਖਿਲਾਫ ਨਹੀਂ, ਇਦਾਂ ਨਹੀਂ, ਮੈਂ ਆਸਟ੍ਰੇਲੀਅਨ ਕਬੱਡੀ ਦੇ ਬਾਰੇ ਜਾਨੀ ਤੁਸੀਂ ਸਾਰੇ ਆਪਣੇ ਵਿਚਾਰ ਦੋ, ਤੁਸੀਂ ਸੋਚਦੇ ਹੋ ਕੀ ਚੀਜ਼ ਇੰਪਰੂਵ ਹੋਣੀ ਚਾਹੀਦੀ ਹੈ ਇਨ ਫਿਊਚਰ? ਜਾਨੀ ਨਹੀਂ, ਕਬੱਡੀ ਜਦੋਂ 7 ਸਾਲ ਤੋਂ ਤੇ ਅੱਜ ਦੀ ਕਬੱਡੀ ਦੇਖੀ ਜਾਵੇ ਤਾਂ ਬਹੁਤ ਵੱਡੀ ਇੰਪਰੂਵਮੈਂਟ ਹੈ। ਹਾਂਜੀ। ਸੋ ਜਦੋਂ ਅਸੀਂ ਪਹਿਲਾਂ ਇੱਥੇ ਖੇਡਣ ਲੱਗੇ ਸੀਗੇ ਉਦੋਂ ਲਿਮਿਟਿਡ ਜਿਹੇ ਬੰਦੇ ਸੀਗੇ। ਹਾਂਜੀ ਹਾਂਜੀ। ਤੇ ਲਿਮਿਟਿਡ ਮਤਲਬ ਵੀ ਜਿਹੜੇ ਪਲੇਅਰ ਸੀਗੇ ਪ੍ਰੋਫੈਸ਼ਨਲ ਪਲੇਅਰ ਨਹੀਂ ਸੀ, ਜੋ ਸਟੂਡੈਂਟ ਹੁੰਦੇ ਸੀ ਉਹੀ ਖੇਡਦੇ ਸੀ, ਜਿੱਧਰਲੇ ਜਾਂਪਲ ਮੁੰਡੇ ਉਹ ਖੇਡਦੇ ਸੀ। ਹਾਂਜੀ ਹਾਂਜੀ। ਤੇ ਹੌਲੀ ਹੌਲੀ ਆਪਣੇ ਸਟੂਡੈਂਟ ਆਉਣ ਲੱਗ ਪਏ, ਸਟੂਡੈਂਟ ਨਾਲ ਉਹੀ ਕਬੱਡੀ ਵੱਧਦੀ ਰਹੀ। ਹਾਂਜੀ ਹਾਂਜੀ। ਸੋ ਇਸ ਟਾਈਮ ਜਿਹੜੀ ਕਬੱਡੀ ਆਪਣੀ ਆ ਉਹ ਜਿੱਥੋਂ ਸਟਾਰਟ ਹੋਈ ਸੀ ਉਤੋਂ ਕਾਫੀ ਉੱਤੇ, ਕਾਫੀ ਉੱਤੇ, ਜਿੱਦਾਂ ਆਪਾਂ ਸਿੱਖ ਗੇਮਸ ਦੇ ਵਿੱਚ ਦੇਖਿਆ ਇੰਟਰਨੈਸ਼ਨਲ ਕਮੈਂਟੇਟਰਸ ਵਗੈਰਾ ਆਏ ਸਾਰਾ। ਤੁਸੀਂ ਇਹ ਵੀ ਦੇਖਿਆ ਵੀ ਆਪਾਂ ਇੰਟਰਨੈਸ਼ਨਲ ਪਲੇਅਰ ਆ ਰਹੇ ਹੁਣ ਇੱਥੇ ਖੇਡਣ, ਮੀਕ ਆਇਆ ਹੋਇਆ। ਹਾਂਜੀ ਹਾਂਜੀ। ਸੋ ਉਹਨੇ ਇੱਥੇ ਖੇਡਣਾ ਪਿਛਲੇ ਸਿੱਖ ਗੇਮਾਂ ਖੇਡ ਚੁੱਕਾ ਆ। ਹਾਂਜੀ। ਸੋ ਹੌਲੀ ਹੌਲੀ ਹੋਰ ਪਲੇਅਰ ਵੀ ਆਉਣਗੇ ਜਿਹੜੇ ਇੱਥੇ ਖੇਡਣਗੇ, ਜਿਹੜੇ ਨਾਮ ਯਾਨੀ ਕਿ ਵਰਲਡ ਵਾਈਡ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਵੀ। ਹਾਂਜੀ ਬਿਲਕੁਲ, ਅਸੀਂ ਕਹਾਉਣੇ ਆ। ਤੇ ਤੁਸੀਂ ਕੀ ਸੋਚਦੇ ਹੋ ਬਾਈ ਵੀ ਜਿਵੇਂ ਜਿਹੜੇ ਇੰਟਰਨੈਸ਼ਨਲ ਖਿਡਾਰੀ ਆਪਾਂ ਇੱਥੇ ਲਿਆਉਂਦੇ ਆ, ਤੁਸੀਂ ਖੁਦ ਇੱਕ ਆਪ ਇੰਟਰਨੈਸ਼ਨਲ ਖਿਡਾਰੀ ਹੋ ਤੁਸੀਂ ਤਿੰਨੋਂ, ਵੀ ਇੱਥੋਂ ਦੇ ਜਿਹੜੇ ਜੰਪਲ ਬੱਚੇ ਆ ਉਹਨਾਂ ਦੇ ਵਿੱਚ ਇਸ ਚੀਜ਼ ਦਾ ਕੋਈ ਡਿਫਰੈਂਸ ਆਉਂਦਾ, ਤੁਸੀਂ ਕੀ ਚਾਹੁੰਦੇ ਆ ਵੀ ਉਹ ਵੀ ਅੱਗੇ ਆਉਣੇ ਚਾਹੀਦੇ ਆ ਜਾਂ ਕਿੱਦਾਂ, ਕੀ ਉਹਨਾਂ ਦੇ ਵਿੱਚ ਕਿੱਦਾਂ ਆਪਾਂ ਉਹਨਾਂ ਨੂੰ ਅੱਗੇ ਲਿਆ ਸਕੀਏ? ਪਹਿਲੀ ਗੱਲ ਤਾਂ ਇਹ ਆ ਭਾਈ, ਜਿਹਨੂੰ ਸ਼ੌਂਕ ਹੈਗਾ ਆ। ਹਾਂਜੀ। ਸੋ ਜਦੋਂ ਪਹਿਲਾ ਪਲੇਅਰ ਸਟਾਰਟ ਹੁੰਦਾ ਹੈ ਇੰਟਰਨੈਸ਼ਨਲ, ਉਹ ਹੌਲੀ ਹੌਲੀ ਬਣਦਾ ਹੈ। ਬਿਲਕੁਲ ਹਾਂਜੀ। ਸੋ ਪਹਿਲਾਂ ਅਸੀਂ ਪਿੰਡ ਦੀ ਕਬੱਡੀ ਖੇਡਦੇ ਆ, ਫਿਰ ਹੌਲੀ ਹੌਲੀ ਕਲੱਬ ਦੀ ਖੇਡਦੇ ਆ, ਉਸ ਤੋਂ ਬਾਅਦ ਅਸੀਂ ਬਾਹਰ ਜਾ ਕੇ ਖੇਡਦੇ ਆ। ਹਾਂਜੀ ਹਾਂਜੀ। ਸੋ ਇਸ ਟਾਈਮ ਜਿਹੜੀ ਕਬੱਡੀ ਆਪਾਂ ਖੇਡ ਰਹੇ ਆ ਉਹ ਪਿੰਡ ਦੀ ਕਬੱਡੀ ਖੇਡ ਲਓ। ਹਾਂਜੀ। ਹੌਲੀ ਹੌਲੀ ਆਪਾਂ ਗਾਂ ਬਣਾਗੇ। ਸੋ ਇਹ ਆਪਣੀ ਮਿਹਨਤ ਤੇ ਡਿਪੈਂਡ ਕਰਦਾ ਤੁਸੀਂ ਕਿੰਨੀ ਮਿਹਨਤ ਕਰਦੇ ਆ, ਉਸ ਹਿਸਾਬ ਨਾਲ ਗਾਂ ਤੁਸੀਂ ਬਣੋਗੇ। ਠੀਕ ਹੈ ਜੀ ਬਾਈ, ਤੁਹਾਡੇ ਤਾਂ ਸੌਰੀ ਹਾਂਜੀ ਤੁਸੀਂ ਗੱਲ ਪੂਰੀ ਕਰੋ ਆਪਣੀ। ਸੋ ਜਾਂ ਆਪਾਂ ਵਧੀਆ ਪਲੇਅਰ ਆਪਣੇ ਨਾਲ ਆਉਂਦੇ ਆ, ਆਪਾਂ ਉਹਨਾਂ ਨਾਲ ਖੇਡਦੇ ਆ, ਸੋ ਅਸੀਂ ਵਧੀਆ ਹੀ ਹੋਵਾਂਗੇ, ਮਾੜੇ ਨਹੀਂ। ਬਿਲਕੁਲ ਬਿਲਕੁਲ ਹਾਂਜੀ, ਆਪਣਾ ਮਿਆਰ ਉੱਚਾ ਹੋਊਗਾ ਜਦੋਂ ਉੱਚੇ ਖਿਡਾਰੀ ਨਾਲ ਖੇਡਾਂਗੇ, ਨਹੀਂ ਤਾਂ ਆਪਾਂ ਉਹੀ ਪਿੰਡ ਲੈਵਲ ਤੇ ਹੀ ਰਹਿ ਸਕਦੇ। ਸੋ ਜਿੰਨੇ ਵਧੀਆ ਪਲੇਅਰ ਨਾਲ ਖੇਡੋਗੇ ਤੁਸੀਂ ਉਨੀ ਜ਼ਿਆਦਾ ਮਿਹਨਤ ਵਧੀਆ ਕਰੋਗੇ, ਕਿਉਂਕਿ ਕੰਪੀਟੀਸ਼ਨ ਤੁਹਾਡਾ ਉਹਦੇ ਨਾਲ ਹੈ। ਹਾਂਜੀ, ਸਿੱਖਣ ਨੂੰ ਮਿਲੂਗਾ। ਸੋ ਹਾਂਜੀ, ਉਹਦੇ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ। ਹਾਂਜੀ ਬਾਈ, ਤੁਹਾਡੇ ਤਾਂ ਪਰਿਵਾਰ 'ਚ ਹੀ ਐਡੇ ਵੱਡੇ ਸਟਾਰ ਖਿਡਾਰੀ ਆ, ਤੁਹਾਨੂੰ ਉਹਨਾਂ ਤੋਂ ਕੀ ਕੁਝ ਸਿੱਖਣ ਨੂੰ ਮਿਲਿਆ? ਤੁਸੀਂ ਕੀ ਇਕੱਠੇ ਖੇਡਦੇ ਰਹੇ ਆ ਪਿੰਡ 'ਚ ਜਾਂ ਕਿੱਦਾਂ? ਹਾਂਜੀ ਹਾਂਜੀ, ਪਹਿਲਾਂ ਅਸੀਂ ਪਿੰਡ ਪੱਧਰ ਦੇ ਮੈਚ ਖੇਡਦੇ ਸੀਗੇ। ਹਾਂਜੀ। ਤੇ ਬਸ ਉਸ ਤੋਂ ਬਾਅਦ ਉਹਨਾਂ ਦੇ ਜੇ ਡੀਏਵੀ ਕਲੱਬ ਬਠਿੰਡਾ ਵੱਲੋਂ ਖੇਡੇ, ਪ੍ਰੋਫੈਸਰ ਮਦਨ ਸਿੰਘ ਕੋਚ ਵੱਲੋਂ ਹੀ। ਅੱਛਾ ਜੀ। ਤੇ ਬਸ ਫਿਰ ਮੈਂ ਵੀ ਉੱਥੇ ਚਲੇ ਗਿਆ ਪ੍ਰੈਕਟਿਸ ਕਰਦੇ ਕਰਦੇ, ਤੇ ਉਸ ਤੋਂ ਬਾਅਦ ਬਸ ਵਧੀਆ ਮੈਚ ਖੇਡੇ ਤੇ ਸਟਿਲ ਮੰਗਾ। ਨਹੀਂ ਨਹੀਂ, ਚਲੋ ਵਧੀਆ ਜੀ। ਤੇ
ਅੱਗੇ ਗੱਲ ਦਾ ਦੱਸਿਆ ਵੀ ਹੁਣ ਇੰਟਰਨੈਸ਼ਨਲ ਜਾਵਾਂਗੇ ਕਿਉਂਕਿ ਪਲੇਅਰ ਵਧੀਆ ਆ ਸਾਰੇ ਆਲ ਓਵਰ ਆਸਟ੍ਰੇਲੀਆ ਚ ਪਲੇਅਰ ਹੁਣ ਆਪਾਂ ਦੇਖੀਏ ਤਾਂ ਆਪਾਂ ਇੱਕ ਵਧੀਆ ਟੀਮ ਬਣਾ ਕੇ ਬਾਹਰ ਜਿੱਦਾਂ ਇੰਟਰਨੈਸ਼ਨਲ ਕੱਪ ਹੁੰਦੇ ਉਹਨਾਂ ਚ ਖਿਡਾ ਸਕਦੇ ਹਾਂ ਸੋ ਨੈਕਸਟ ਸਾਡਾ ਹੁਣ ਇਹੀ ਹੋਊਗਾ ਵੀ ਸਾਰੇ ਪਲੇਅਰਾਂ ਨਾਲ ਇਕੱਠੇ ਕਰਕੇ ਇੱਕ ਟੀਮ ਬਾਹਰ ਜਾਵੇ ਜੋ ਆਪਾਂ ਜੂਨ ਜੁਲਾਈ ਦੇ ਵਿੱਚ ਕੈਨੇਡਾ ਚ ਜਾਂ ਕੱਪ ਹੋਣੇ ਆ ਉਹਨਾਂ ਵਿੱਚ ਜਾਵਾਂਗੇ ਸੋ ਨੈਕਸਟ ਸਟੈਪ ਆਪਾਂ ਆਲਰੇਡੀ ਫੜ ਚੁੱਕੇ ਹਾਂ ਹਾਂਜੀ ਤੇ ਹੋਰ ਤੁਸੀਂ ਮੈਨੂੰ ਵੀਰ ਜੀ ਇਹ ਦੱਸੋ ਵੀ ਜਿਹੜੀ ਬਾਹਰਲੇ ਕੰਟਰੀਆਂ ਦੀ ਕਬੱਡੀ ਆ ਜਿਵੇਂ ਤੁਸੀਂ ਦੱਸਿਆ ਬਠਿੰਡੇ ਖੇਡੇ ਹੋ ਬਾਈ ਜੀ ਤੁਸੀਂ ਬਾਹਰ ਖੇਡਦੇ ਰਹੇ ਆ ਨਿਊਜ਼ੀਲੈਂਡ ਖੇਡ ਕੇ ਆਏ ਤੁਸੀਂ ਜਾਂ ਕਹਿ ਲਓ ਉਹ ਤੁਸੀਂ ਜਾਣਦੇ ਹੋ ਜ਼ਿਆਦਾ ਅਮਰੀਕਨ ਕਬੱਡੀ ਜਾਂ ਕੈਨੇਡੀਅਨ ਜਾਂ ਇੰਗਲਿਸ਼ ਟੀਮਾਂ ਜਾਂ ਯੂਰਪ ਦੀਆਂ ਉਹਨਾਂ ਦੀ ਕਬੱਡੀ ਤੇ ਆਪਣੀ ਇੱਥੇ ਦੀ ਕਬੱਡੀ ਚ ਤੁਹਾਨੂੰ ਕੋਈ ਖਾਸ ਡਿਫਰੈਂਸ ਕੁਝ ਲੱਗਦਾ ਹੋਵੇ ਐ ਆ ਜੀ ਗੱਲ ਖਾਸ ਡਿਫਰੈਂਟ ਕੋਈ ਨਹੀਂ ਇੱਥੇ ਵੀ ਜਿਹੜੇ ਆਪਣੇ ਪੰਜਾਬੀ ਭਾਈ ਗਏ ਹੋਏ ਨੇ ਪਹਿਲੇ ਉਹੀ ਖੇਡਦੇ ਆ ਉਹਨਾਂ ਦੇ ਬੱਚੇ ਵੀ ਖੇਡਦੇ ਆ ਤੁਹਾਨੂੰ ਬਹੁਤ ਘੱਟ ਮਿਲੂਗਾ ਵੀ ਕਬੱਡੀ ਹੋਰ ਕੋਈ ਕੰਟਰੀ ਦਾ ਬਸਿੰਦਾ ਵੀ ਕਬੱਡੀ ਖੇਡਦਾ ਉਹ ਪੁਰਾਣੇ ਕਿਸੇ ਉਹੀ ਖੇਡਦੇ ਹੁਣ ਉਦੋਂ ਗਾਹਾਂ ਗਾਹਾਂ ਉਹਨਾਂ ਨੂੰ ਦੇਖ ਕੇ ਬਹੁਤ ਤਰੱਕੀ ਕਰੂਗੀ ਪਲੇਅਰ ਵੀ ਉਰੇ ਵੀ ਨਵੇਂ ਉੱਠਣਗੇ ਨਵੇਂ ਮੁੰਡੇ ਮਿਹਨਤ ਵਧੀਆ ਕਰਦੇ ਸਾਡੇ ਕੋਲ ਵੀ ਹੁਣ ਅੰਡਰ 19 ਦੀ ਟੀਮ ਹੈ ਜਿਹੜੀ ਉਰੇ ਦੇ ਤਕਰੀਬਨ ਸਾਰੇ ਮੁੰਡੇ ਉਰੇ ਦੇ ਬੌਰ ਨੇ ਬਹੁਤ ਵਧੀਆ ਖੇਡਦੇ ਜੇ ਹੌਲੀ ਹੌਲੀ ਮਿਹਨਤ ਕਰਨਗੇ ਤਾਂ ਇੱਕ ਦਿਨ ਉੱਚੇ ਜਾਣਗੇ ਹਾਂਜੀ ਤੇ ਬਾਜੀ ਤੁਸੀਂ ਮੈਨੂੰ ਦੱਸੋ ਵੀ ਜਿਹੜਾ ਉਧਰ ਦੀ ਕਬੱਡੀ ਹੈ ਬਿਯੋਂਡ ਦਾ ਸੀਜ਼ ਤੁਸੀਂ ਕਹਿ ਲਓ ਜਾਂ ਅਮਰੀਕਾ ਜਾਂ ਕੈਨੇਡਾ ਉਹ ਤੁਹਾਨੂੰ ਲੱਗਦਾ ਨਹੀਂ ਵੀ ਬਹੁਤ ਥੋੜੀ ਜਿਹੀ ਜ਼ਿਆਦਾ ਪ੍ਰੋਫੈਸ਼ਨਲ ਆਪਣੇ ਨਾਲ ਹਾਂਜੀ ਆਪਣੇ ਨਾਲੋਂ ਪ੍ਰੋਫੈਸ਼ਨਲ ਹੈ ਉੱਥੇ ਲਗਭਗ ਹਰੇਕ ਸਾਲ ਕੈਨੇਡਾ 300-400 ਪਲੇਅਰ ਜਾਂਦਾ ਇੰਡੀਆ ਤੋਂ ਇੱਕਣੇ ਇੰਗਲੈਂਡ ਜਾਂਦਾ 300-400 ਪਲੇਅਰ ਹੁਣ ਇੰਡੀਆ ਜਿਹੜੀ ਕਬੱਡੀ ਉਹ ਪ੍ਰੋਫੈਸ਼ਨਲ ਹੈ ਹੁਣ ਇੱਕ ਪਲੇਅਰ ਹੈ ਜਿਹੜਾ ਉਹਨੇ ਕਬੱਡੀ ਉਹ ਖੇਡਣੀ ਉਹਨੂੰ ਹੋਰ ਕੋਈ ਕੰਮ ਨਹੀਂ ਹੈ ਜਿਵੇਂ ਹੁਣ ਉਰੇ ਆ ਉਰੇ ਕੰਮ ਵੀ ਕਰਨਾ ਤੇ ਤੁਸੀਂ ਕਬੱਡੀ ਤੋਂ ਇਲਾਵਾ ਵੀ ਜੌਬਸ ਕਰਦੇ ਹੋ ਆਪਣੇ ਠੀਕ ਹੈ ਉਹਦੇ ਵਾਸਤੇ ਫੁੱਲ ਟਾਈਮ ਜੌਬ ਕਰੀ ਨਹੀਂ ਬੜੀ ਵੱਡੀ ਗੱਲ ਹੈ ਜੀ ਦੇਖੋ ਕੰਮ ਕਰਕੇ ਵੀ ਤੁਸੀਂ ਫਿਰ ਵੀ ਆਪਣੇ ਸ਼ੌਂਕ ਵਾਸਤੇ ਟਾਈਮ ਕੱਢਦੇ ਆ ਨਾ ਕੇਵਲ ਟਾਈਮ ਹੀ ਕੱਢਦੇ ਆ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕੱਢਦੇ ਆ ਫਿਰ ਮਿਹਨਤ ਕਰਕੇ ਫਿਰ ਕਬੱਡੀ ਵੀ ਖੇਡਦੇ ਆ ਹਾਂਜੀ ਇਹ ਕਰਕੇ ਪ੍ਰੋਫੈਸ਼ਨਲ ਦਾਰ ਪਾਰਟ ਟਾਈਮ ਦਾ ਬਹੁਤ ਫਰਕ ਪੈਂਦਾ ਹਾਂਜੀ ਤੇ ਤੁਸੀਂ ਮੈਨੂੰ ਬਾਈ ਦੱਸੋ ਵੀ ਜਿਹੜੀ ਓਵਰਸੀਜ਼ ਕਬੱਡੀ ਆ ਉੱਥੇ ਦੂਸਰੇ ਕੰਟਰੀਜ਼ ਦੇ ਵਿੱਚ ਤੇ ਆਪਣੇ ਇੱਥੇ ਆ ਵੀ ਤੁਹਾਨੂੰ ਇੱਥੇ ਆਪਣੇ ਚ ਕਿਉਂ ਮੈਨੇਜਮੈਂਟ ਦੀ ਥੋੜੀ ਕਮੀ ਆ ਮੈਂ ਓਵਰਆਲ ਗੱਲ ਕਰਦਾ ਕਿਸੇ ਇੰਡੀਵਿਜੂਅਲ ਦਾ ਮੈਂ ਨਾਮ ਨਹੀਂ ਲੈਂਦਾ ਕਿਸੇ ਕਲੱਬ ਦਾ ਨਹੀਂ ਆਪਾਂ ਕਿਉਂ ਛੋਟੀ ਛੋਟੀ ਗੱਲ ਤੇ ਸਾਰੇ ਹੀ ਮੈਂ ਵੀ ਜਾਂ ਕੋਈ ਵੀ ਕਹਿ ਲਓ ਆਪਾਂ ਕਈ ਵਾਰ ਆਪਾਂ ਬਹੁਤ ਛੋਟੀ ਜਿਹੀ ਗੱਲ ਤੇ ਅੜ ਜਾਂਦੇ ਹਾਂ ਮੈਂ ਦੇਖਿਆ ਜਿਵੇਂ ਆਪਣੇ ਸਿੱਖ ਗੇਮਸ ਦੇ ਫਾਈਨਲ ਮੈਚ ਸੁਰਜਨ ਚੱਠਾ ਹੋਣੀ ਕਬੱਡੀ ਦਾ ਦਾਦਾ ਕਹਿ ਕੇ ਉਹਨਾਂ ਨੂੰ ਪੁਕਾਰਿਆ ਜਾਂਦਾ ਪ੍ਰਿੰਸੀਪਲ ਸਰਵਨ ਸਿੰਘ ਉਹਨਾਂ ਨੇ ਉਹਨਾਂ ਬਾਰੇ ਬੜਾ ਲਿਖਿਆ ਉਹ ਫੈਸਲਾ ਦੇ ਰਹੇ ਸੀ ਚਲੋ ਆਪਣੇ ਹੀ ਕੁਝ ਖਿਡਾਰੀ ਆਪਾਂ ਨਾਮ ਨਹੀਂ ਲੈਂਦੇ ਉਹਨਾਂ ਦੇ ਫੈਸਲੇ ਤੇ ਵੀ ਇਤਰਾਜ਼ ਜਤਾਉਂਦੇ ਸੀ ਤੁਸੀਂ ਮੰਨਦੇ ਕਿੱਥੇ ਘਾਟ ਹੈ ਇਹ ਚੀਜ਼ ਬਾਰੇ ਆਪਾਂ ਕਿੱਦਾਂ ਦੂਰ ਕਰ ਸਕਦੇ ਹਾਂ ਨਹੀਂ ਘਾਟ ਤਾਂ ਭਾਜੀ ਪਲੇਅਰ ਤੇ ਡਿਪੈਂਡ ਕਰਦਾ ਵੀ ਪਲੇਅਰ ਕਿੰਨਾ ਕੁ ਖੇਡਿਆ ਹੋਇਆ ਤੇ ਉਹਨਾਂ ਨੂੰ ਕਿੰਨੇ ਬੰਦਿਆਂ ਦਾ ਪਤਾ ਆ ਵੀ ਜਿਨ੍ਹਾਂ ਨੇ ਇੱਕ ਬੰਦਾ ਜਿਹਨੇ ਸਟਾਰਟ ਕੀਤੀ ਕਬੱਡੀ ਤੇ ਉਹਨੇ ਆਪਣੀ ਸਾਰੀ ਲਾਈਫ ਕਬੱਡੀ ਹੀ ਖੇਡੀ ਬਿਲਕੁਲ ਹਾਂਜੀ ਸੋ ਜਾਂ ਆਪਾਂ ਉਹਦੇ ਫੈਸਲੇ ਨੂੰ ਕਵਾਂਗੇ ਵੀ ਨਹੀਂ ਇਹ ਫੈਸਲਾ ਵਧੀਆ ਨਹੀਂ ਸੀਗਾ ਹਾਂਜੀ ਹਾਂਜੀ ਸੋ ਉਹਦੇ ਨਾਲ ਦੱਸ ਦਿੰਨੇ ਆ ਤੁਸੀਂ ਇਨਡਾਇਰੈਕਟਲੀ ਵੀ ਤੁਸੀਂ ਕਿੰਨਾ ਕੁ ਖੇਡੇ ਬਿਲਕੁਲ ਹਾਂਜੀ ਵੀ ਤੁਹਾਡਾ ਮਿਆਰ ਕਿੰਨਾ ਕੁ ਚਾਹੀਦਾ ਹੈ ਬਾਕੀ ਇੱਥੇ ਦੇ ਜਿਹੜੇ ਲੋਕਲ ਕਲੱਬ ਆ ਜਾਂ ਆਸਟ੍ਰੇਲੀਅਨ ਕਲੱਬ ਆ ਉਹ ਸਾਰੇ ਸਿਡਨੀ ਦੇ ਵਿੱਚ ਆ ਬ੍ਰਿਸਬਨ ਦੇ ਵਿੱਚ ਆ ਕੌਪ ਸਾਬਰ ਦੇ ਵਿੱਚ ਆ ਐਡਲੇਡ ਦੇ ਵਿੱਚ ਆ ਮੈਲਬਨ ਦੇ ਵਿੱਚ ਹਾਂਜੀ ਸੋ ਸਾਰੇ ਆਪਣੇ ਆਪਣੇ ਵੱਲੋਂ ਤਾਂ ਜ਼ੋਰ ਲਾ ਰਹੇ ਆ ਹਾਂਜੀ ਬਿਲਕੁਲ ਸੋ ਕੋਈ ਇੱਕ ਨਹੀਂ ਲਾ ਰਿਹਾ ਸਾਰੇ ਪਾਸੇ ਹੁਣ ਆਪਾਂ ਮੈਚ ਅੱਜ ਖੇਡਣ ਆਏ ਆ ਇੱਥੇ ਸਾਰੇ ਪਾਸੇ ਟੀਮਾਂ ਆ ਹਾਂਜੀ ਹਾਂਜੀ ਸੋ ਕਬੱਡੀ ਹੌਲੀ ਹੌਲੀ ਵੱਧ ਰਹੀ ਆ ਸੋ ਆਪਾਂ ਤਾਂ ਦੱਸੇ 7 ਸਾਲ ਤੋਂ ਅੱਜ ਦੀ ਕਬੱਡੀ ਚ ਬਹੁਤ ਫਰਕ ਆ ਸੋ ਹੋਪਫੁਲੀ ਅਗਲੇ 4 ਸਾਲਾਂ ਚ ਹੋਰ ਜ਼ਿਆਦਾ ਫਰਕ ਹੋਊਗਾ ਜਿੱਥੇ ਕੈਨੇਡਾ ਅਮਰੀਕਾ ਜਿੱਦਾਂ ਕਬੱਡੀ ਖੇਡਦੇ ਆ ਇੱਥੇ ਵੀ ਉਦਾਂ ਦੇ ਟੂਰਨਾਮੈਂਟ ਹੋਣਗੇ ਤੇ ਭਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਕਿੰਨਾ ਤੁਸੀਂ ਆਪਣੇ ਟਾਈਮ ਚ ਸਾਨੂੰ ਟਾਈਮ ਦਿੱਤਾ ਤੇ ਹਰਮਨ ਰੇਡੀਓ ਤੇ ਆ ਕੇ ਤੇ ਸਾਡੀ ਸਾਰਿਆਂ ਦੀ ਦਿਲੀ ਇੱਛਾ ਕਿ ਤੁਸੀਂ ਦਿਨ ਦੁਗਣੀ ਰਾਤ ਚ ਆਪਣੀ ਤਰੱਕੀ ਲਓ ਬਹੁਤ ਬਹੁਤ ਧੰਨਵਾਦ ਥੈਂਕ ਯੂ ਭਾਈ ਤੁਹਾਡਾ